ਜੀ ਆਇਆਂ ਨੂੰ। ਥੈਂਕ ਯੂ ਜੀ, ਥੈਂਕ ਯੂ ਸਰ। ਤੁਹਾਡੇ ਸਾਰੇ ਵੀ ਜਿੰਨੇ ਸਰੋਤੇ ਹੈਗੇ ਆ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ ਐਂਡ ਥੈਂਕ ਯੂ ਕਿ ਤੁਸੀਂ ਸਾਨੂੰ ਕੈਲਗਰੀ ਸੱਦਿਆ ਆਲ ਬਾਈਟ ਇੰਟਰਨੈਟ ਦੇ ਜ਼ਰੀਏ, ਕਿਉਂਕਿ ਉੱਦਾਂ ਵੀ ਇੰਨੀ ਠੰਡ 'ਚ ਸਾਡਾ ਆਉਣ ਨੂੰ ਬੜਾ ਚਿੱਤ ਨਹੀਂ ਕਰਦਾ। ਇੱਕ ਵਾਰੀ ਆਇਆ ਸੀ ਮੈਂ, ਉਸ ਤੋਂ ਬਾਅਦ ਨਹੀਂ ਮੈਂ ਦਰਸ਼ਨ ਦਿੱਤੇ ਇੰਨੀ ਠੰਡ 'ਚ। ਤੁਹਾਡੀ ਉਹ ਠੰਡ ਦਾ ਐਕਸਪੀਰੀਅੰਸ ਭੁੱਲਦਾ ਨਹੀਂ ਸਾਨੂੰ। ਮੈਂ ਤਾਂ ਜੀ ਜਦੋਂ ਇਹ ਤਾਂ ਰਾਜ ਹੋਣਾ ਨੂੰ ਮੈਂ ਮਿਲਣ ਆਇਆ ਸੀ, ਮੈਨੂੰ ਚੇਤਾ, ਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜ਼ਿਆਦਾ ਠੰਡ ਨਹੀਂ? ਕਹਿੰਦੇ ਨਾ ਹਲੇ ਤਾਂ ਠੀਕ ਹੀ ਆ। ਤੇ ਮੈਂ ਜੀ ਆ ਗਿਆ ਅੱਧੀਆਂ ਬਾਹਾਂ ਦੀ ਸ਼ਾਲਟਾਂ ਲੈ ਕੇ ਬੰਨ ਕੇ ਉੱਥੋਂ, ਤੇ ਜਦੋਂ ਮੈਂ ਉਤਰਿਆ ਜਹਾਜ਼ੋਂ ਤੋਂ -13 ਉਹ ਤਾਂ ਦਿਨ ਨੂੰ, ਤੇ ਮੈਂ ਤਾਂ ਠਰ ਗਿਆ। ਤੇ ਮੈਂ ਕਿਹਾ ਤੁਸੀਂ ਤਾਂ ਕਹਿੰਦੇ ਸੀ ਠੰਡ ਨਹੀਂ, ਤੇ ਉਹ ਇਹ ਕਹਿੰਦੇ ਨੇ ਇਹ ਠੰਡ ਥੋੜੀ ਆ। ਮੈਂ ਕਹਾਂ ਕਿ ਕਿੰਨੀ ਕੁ ਠੰਡ ਹੋ ਜਾਂਦੀ, ਤੇ ਕਹਿੰਦੇ -30। ਤੇ ਮੈਂ ਕਿਹਾ ਭਰਾਵਾ ਮੈਂ ਨਹੀਂ ਆਉਂਦਾ ਜਨਵਰੀ 'ਚ, ਮੈਂ ਤਾਂ ਡਰ ਹੀ ਲੱਗਾ। ਮੈਂ ਤਾਂ ਜੀ ਮੈਨੂੰ ਸਮਰ ਨੂੰ ਸੱਦ ਲਿਆ ਕਰੋ ਜੀ। ਚਲੋ ਤੁਸੀਂ ਇੰਟਰਨੈਟ ਨਾਲ ਆਨਲਾਈਨ ਸਾਡੇ ਨਾਲ ਸ਼ਾਮਲ ਹੋਏ, ਵੈਲਕਮ ਸਰ, ਤੁਹਾਡਾ ਬਹੁਤ ਬਹੁਤ ਸਵਾਗਤ। ਥੈਂਕ ਯੂ ਸਰ, ਥੈਂਕ ਯੂ। ਰਾਜ ਜੀ ਤੁਹਾਡਾ ਬਹੁਤ ਬਹੁਤ ਸਵਾਗਤ, ਵੈਲਕਮ ਸਰ। ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ ਨਾਗਰ ਸਾਹਿਬ, ਵੈਲਕਮ ਬੈਕ ਟੂ ਕੈਨੇਡਾ। ਤੇ ਵੈਸੇ ਭੰਗਲ ਸਾਹਿਬ ਨੂੰ ਦੱਸਣਾ ਚਾਹੀਦਾ ਵੀ ਅੱਜ ਕੱਲ ਆਹ ਸਾਲ ਤਾਂ ਐਲ ਨੀਨੋ ਚੱਲ ਰਿਹਾ, ਸੋ ਇਸ ਵਕਤ ਸਿਰਫ -3, ਸੋ ਇਹ ਤਾਂ ਜਿਵੇਂ ਸਮਰ ਵਾਂਗੂ ਹੀ ਆ। ਇਹ ਤਾਂ ਹੁਣ ਵੀ ਐਲ ਨੀਨੋ, ਯੈਸ, ਉਹਦੇ ਕਰਕੇ -3 ਹੀ ਹੈ, ਬਹੁਤ ਜ਼ਿਆਦਾ ਨਹੀਂ ਹੈ ਜੀ। ਤੁਹਾਡੀ ਐਲ ਨੀਨੋ ਹੀ ਸਾਡੇ ਲਈ ਬਹੁਤ ਹੈ ਜੀ। ਇੱਕੋ ਹੀ ਤੁਹਾਡਾ ਲੱਖ ਵਰਗਾ ਜੀ। ਤੇ ਰਾਜ ਜੀ ਤੁਹਾਡੇ ਤੋਂ, ਸੌਰੀ ਹਰਜਾਪ ਜੀ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਤੁਹਾਡੇ ਇੰਗਲੈਂਡ ਦੇ ਵਿੱਚ ਇਮੀਗ੍ਰੇਸ਼ਨ ਸਿਸਟਮ 'ਚ ਕਿਹੜੀ ਮੇਜਰ ਚੇਂਜ ਇਸ ਵੇਲੇ ਅਨਾਉਂਸ ਕੀਤੀ ਗਈ ਹੈ ਜੀ? ਸਾਡੇ ਜੀ ਤਾਂ ਕਾਫੀ ਸ਼ਿਕੰਜਾ ਕੱਸ ਦਿੱਤਾ ਇੱਥੇ, ਖਾਸ ਤੌਰ ਤੇ ਜੋ ਸਾਡੇ ਪੰਜਾਬੀਆਂ ਨੇ ਰੀਤ ਬਣਾਈ ਉਹ ਨਕਲੀ ਵਿਆਹ, ਫਰਜੀ ਵਿਆਹ ਦੇ ਕੰਟਰੈਕਟ ਮੈਰਿਜਸ ਦੀ, ਉਹਦੇ ਉੱਤੇ ਇਹਨਾਂ ਨੇ ਇਹ ਪਾਬੰਦੀ ਲਾਤੀ ਕਿ ਜੀ ਕੋਈ ਵੀ ਸਟੂਡੈਂਟ ਆਪਣਾ ਡਿਪੈਂਡੈਂਟ ਨਹੀਂ ਲਿਆ ਸਕਦਾ। ਸੋ ਜਿਨ ਪੜ੍ਹਨ ਵਾਲਾ ਉਹ ਇਕੱਲਾ ਹੀ ਆਏਗਾ, ਨਾ ਉਹਦੇ ਹਸਬੈਂਡ ਵਾਈਫ ਨਾ ਬੱਚੇ, ਉਹ ਸਾਰੇ ਪਿੰਡ ਰਹਿਣਗੇ ਜੀ। ਤੇ ਇਹਦੇ ਵਿੱਚ ਸਟੂਡੈਂਟ, ਤੇ ਆਲਸੋ ਇਹਨਾਂ ਨੇ ਕਰ ਦਿੱਤਾ ਕਿ ਜਿਹੜਾ ਵਰਕ ਪਰਮਿਟ ਤੇ ਵੀ ਆ ਉਹ ਵੀ ਨਹੀਂ ਆਪਣੇ ਕੋਈ ਫੈਮਿਲੀ ਲਿਆ ਸਕਦਾ। ਸੋ ਇੱਥੇ ਆਏ, ਕੰਮ ਕਰੇ, ਪੱਕਾ ਹੋਏ ਪਹਿਲਾਂ, ਤਾਂ ਫਿਰ ਉਸ ਤੋਂ ਬਾਅਦ ਫਿਰ ਆਪਣੀ ਫੈਮਿਲੀ ਲਿਆ ਸਕਦਾ। ਉਸ ਤੋਂ ਇਲਾਵਾ ਜੀ ਇਹਨਾਂ ਨੇ ਇਹ ਕਰ ਦਿੱਤਾ ਕਿ ਜੇ ਵਰਕ ਪਰਮਿਟ ਇੱਥੇ ਇਸ਼ੂ ਕਰਾਉਣਾ ਤੁਸੀਂ, ਤਾਂ ਤੁਹਾਡੀ ਘੱਟੋ ਘੱਟ ਸੈਲਰੀ 38,700 ਹੋਣੀ ਚਾਹੀਦੀ ਹੈ ਸਾਲ ਦੀ, ਲਗਭਗ 40,000 ਪਾਉਂਡ। ਇਹ ਇਸ ਵੇਲੇ ਹੈਗੀ ਸਾਡੀ 26,200। ਸੋ ਕਾਫੀ ਇਹਦੀ ਇਹਨਾਂ ਨੇ ਇਨਕਰੀਜ਼ ਕਰ ਦਿੱਤੀ ਇਹਨਾਂ ਨੇ ਉਸ ਚੀਜ਼ ਦੇ। ਇਸ ਤੋਂ ਇਲਾਵਾ ਜੀ ਜੋ ਸਭ ਤੋਂ ਇਹਨਾਂ ਨੇ ਜੋ ਧਮਾਕਾ ਸਿੱਟਿਆ ਹੈ ਕਿ ਜਿਹੜੇ ਪੱਕੇ ਲੋਕ ਇੱਥੇ ਯੂਕੇ ਦੇ, ਉਹਨਾਂ ਨੂੰ ਆਪਣੇ ਸਪਾਊਸ ਸੱਦਣ ਲਈ 38,700 ਕਮਾਉਣੇ ਪੈਣੇ ਆ ਸਾਲ ਦੇ। ਇਸ ਵੇਲੇ 18,600 ਦੀ ਪਾਬੰਦੀ ਆ, ਉਹ ਮੋਰ ਦੈਨ ਡਬਲ ਹੋ ਗਈ ਹੈ। ਸੋ ਇਹਦੇ ਵਿੱਚ ਬਹੁਤ ਤਕਲੀਫਾਂ ਹੋ ਰਹੀਆਂ, ਔਰ ਇਸ ਵੇਲੇ ਬਹੁਤ ਰਸ਼ ਪੈ ਰਿਹਾ ਇਹ ਕਿ ਜੀ ਕਿਉਂ ਮੈਂ ਇੰਡੀਆ ਤੋਂ ਹੀ ਆਇਆ ਹਲੇ ਸੈਚਰਡੇ ਤੋਂ, ਹਫ਼ਤਾ ਰਹਿ ਕੇ, ਤਕਰੀਬਨ ਸਾਰੇ ਵਲੈਤੀਏ ਹੀ ਸੀਗੇ ਪਲੇਨ ਤੇ। ਕਈ ਜਿਨ੍ਹਾਂ ਨੇ ਵਿਆਹ ਆਪਣੇ ਅਗਲੇ ਜੂਨ ਜੁਲਾਈ ਦੇ ਰੱਖੇ ਹੋ ਆ, ਉਹਨਾਂ ਨੇ ਹੁਣੇ ਹੀ ਕਰਨ ਚੱਲ ਗਏ ਕਿ ਜੀ ਆਪਾਂ ਨਵੇਂ ਰੂਲ ਤੋਂ ਪਹਿਲਾਂ ਵਿਆਹ ਕਰ ਲਈਏ। ਉੱਥੇ ਮੈਰਿਜ ਪੈਲੇਸ ਨਹੀਂ ਮਿਲਦਾ ਸੀ ਜਲੰਧਰ ਸਾਡੇ, ਕੋਈ ਵੀ ਖਾਲੀ। ਮੈਂ ਹੋਟਲ ਜਿੱਥੇ ਟਿਕਿਆ ਸੀ, ਹਰ ਦਿਨ ਦੋ ਵਿਆਹ ਤਾਂ ਹੁੰਦੇ ਸੀ ਉੱਥੇ, ਤੇ ਉਹ ਡੀਜੇ ਵੱਜਦਾ ਸੀ 24 ਘੰਟੇ ਉੱਥੇ। ਮਤਲਬ ਇਹ ਇੰਨਾ ਕੁ ਧਮਾਕਾ ਇਹਨਾਂ ਨੇ ਸਿੱਟਿਆ ਕਿ ਜੀ ਜੋ ਡਿਪੈਂਡੈਂਟ ਆ ਰਹੇ ਸੀ ਇੱਥੇ ਆ ਕੇ, ਉਹਨਾਂ ਨੇ ਉਹ ਕਰ ਦਿੱਤਾ। ਕਿਉਂਕਿ ਕਈ ਲੋਕ ਤਾਂ ਵੀਜ਼ਾ ਪੜ੍ਹਨ ਇੱਕ ਆਉਣਾ ਹੁੰਦਾ, ਤੇ ਤਿੰਨ ਡਿਪੈਂਡੈਂਟ ਆਉਣ ਦੇ ਨਾਲ, ਉਹਦੇ ਨਾਲ ਇਹਨਾਂ ਦੀ ਆਬਾਦੀ ਬਹੁਤ ਵੱਧਦੀ ਆ। ਔਰ ਘੱਟੋ ਘੱਟ ਲਗਭਗ 7 ਲੱਖ ਵੀਜ਼ਿਆਂ ਤੇ ਆਏ ਸੀ ਪਿਛਲੇ ਸਾਲ ਇੱਥੇ। ਐਂਡ ਇਹ ਜੋ ਸਿਸਟਮ ਆ ਇਹ ਯੂਕੇ ਸਸਟੇਨ ਨਹੀਂ ਕਰ ਸਕਦਾ। ਤੇ ਹਰਜਾਪ ਜੀ ਨੰਬਰ ਆਫ ਇਮੀਗ੍ਰੈਂਟਸ ਵੀ ਘਟਾਏ ਨੇ ਜੀ ਇਹਨਾਂ ਨੇ? ਹਾਂਜੀ, ਮਤਲਬ ਇਹਨਾਂ ਨੇ ਘਟਾਉਣ ਦਾ ਜ਼ਰੀਆ ਹੀ ਇਹੀ ਲੱਭਿਆ ਕਿ ਜੀ ਦੇਖੋ ਕਿ ਡਿਪੈਂਡੈਂਟਾਂ ਨੇ ਫੱਟੇ ਚੱਕੇ ਹੋ ਆ ਜ਼ਿਆਦਾ ਤੋਂ ਜ਼ਿਆਦਾ, ਕਿ ਆਪਾਂ ਉਹ ਸਾਰੇ ਬੰਦ ਕਰ ਦਈਏ ਕਿ ਜਿਹੜੇ ਐਕਚੁਅਲੀ ਇਸ ਮੁਲਕ ਨੂੰ ਫਾਇਦਾ ਦੇ ਰਹੇ ਆ ਆਪਾਂ ਉਹਨਾਂ ਨੂੰ ਹੀ ਸੱਦੀਏ, ਨਾ ਕਿ ਜਿਹੜੇ ਇਸ ਮੁਲਕ ਤੋਂ ਫਾਇਦਾ ਲੈ ਰਹੇ ਆ। ਸੋ ਇਹਨਾਂ ਨੇ ਇਸ ਚੀਜ਼ ਦੀ ਇਹਨਾਂ ਨੇ ਘਟਾਉਣੀ ਆਪਣੀ ਇਮੀਗ੍ਰੇਸ਼ਨ। ਇਹਨਾਂ ਨੂੰ ਇਹ ਉਮੀਦ ਹੈ ਕਿ ਇਸ ਚੇਂਜਸ ਦੇ ਨਾਲ ਤਕਰੀਬਨ 2.5 ਲੱਖ ਨਾਲ ਇਹਨਾਂ ਦਾ ਇਮੀਗ੍ਰੇਸ਼ਨ ਘਟੇਗਾ। ਸੋ 7.5 ਲੱਖ ਤੋਂ ਲੈ ਕੇ ਇਹਨਾਂ ਨੇ 5 ਲੱਖ 4 ਲੱਖ ਦੇ ਕਰੀਬ ਫਿਗਰਸ ਲਿਆਉਣੇ ਹੈਗੇ ਸਾਲ ਦੇ ਲੋਕ। ਤੇ ਰਾਜੀ ਆਸਟ੍ਰੇਲੀਆ ਦੇ ਵਿੱਚ ਵੀ ਚੇਂਜਸ ਅਨਾਉਂਸ ਕੀਤੀਆਂ ਗਈਆਂ ਨੇ, ਉਹ ਕਿਸ ਤਰ੍ਹਾਂ ਦੀਆਂ ਚੇਂਜਸ ਨੇ? ਉਹਨਾਂ ਨੇ
UK ਤੇ ਆਸਟ੍ਰੇਲੀਆ ਤੇ of course US ਦੇ ਵਿੱਚ ਵੀ ਸਾਰਾ ਕੁਝ ਚੱਲ ਰਿਹਾ ਵੀ immigration is the new sort of boogeyman ਹੁਣ ਇਹ ਸਾਰੇ ਜਿਹੜੇ ਵੀ countries ਹੈਗੇ ਆ ਉਹ ਕੋਸ਼ਿਸ਼ ਕਰ ਰਹੇ ਆ to reduce immigration ਆ ਜਿਹੜਾ UK ਨੇ ਜਿਹੜਾ ਐਲਾਨ ਕੀਤਾ ਹੈ ਤਾਂ almost ਹੈਰਾਨੀ ਵਾਲੀ ਗੱਲ ਆ ਜੇ ਤੁਸੀਂ Canadian immigration ਵਕੀਲ ਨੂੰ ਦੱਸੋ ਵੀ ਜੇ ਤੁਸੀਂ PR ਜਾਂ Canadian citizen ਹੋ ਤੇ ਜੇ ਤੁਸੀਂ ਜਾਓਗੇ ਤੁਸੀਂ ਵਿਆਹ ਕਰਦੇ ਹੋ ਤੇ ਤੁਹਾਨੂੰ sponsorship ਕਰੋਗੇ ਵੀ ਤੁਹਾਡੀ ਇਨਕਮ ਘੱਟੋ ਘੱਟ 60,000 $70,000 ਦੇ ਨੇੜੇ ਤੇੜੇ ਹੋਣੀ ਚਾਹੀਦੀ ਹੈ to sponsor a spouse or dependent child. That's almost, again, ਹੈਰਾਨੀ ਵਾਲੀ ਗੱਲ ਆ, ਯਕੀਨ ਦੇ ਕਾਬਲ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹ ਹੋ ਸਕਦਾ ਕਿ ਨਹੀਂ ਕਿਉਂਕਿ 38,000 pounds is a lot of money. And again, Canada ਦੇ ਮੁਕਾਬਲੇ 60,000-70,000 is a decent amount of income. So this is very different. फिलहाल it's very different. ਅਸੀਂ ਕੈਨੇਡਾ ਗੱਲ ਕਰ ਰਹੇ ਆ ਐਮਨੈਸਟੀ ਬਾਰੇ ਅਸੀਂ ਗੱਲ ਕਰ ਰਹੇ ਵੀ ਜਿਨ੍ਹਾਂ ਕੋਲੇ ਕਾਗਜ਼ਾਤ ਨਹੀਂ ਹੈਗੇ ਜਿਨ੍ਹਾਂ ਕੋਲੇ ਸਟੈਟਸ ਨਹੀਂ ਹੈਗਾ ਵੀ ਉਹਨਾਂ ਨੂੰ ਵੀ ਆਪਾਂ ਰਾਹ ਦੇਵਾਂਗੇ now that again that's very very unusual it's an outlier ਹੁਣ ਆਸਟ੍ਰੇਲੀਆ ਕਹਿ ਰਿਹਾ ਵੀ ਅਸੀਂ ਸਾਡੀ ਇਮੀਗ੍ਰੇਸ਼ਨ ਆਪਾਂ ਅੱਧ ਕਰਨਾ ਚਾਹੁੰਦੇ ਆ UK 3 ਲੱਖ ਘੱਟ ਕਰਨਾ ਚਾਹੁੰਦੇ now again UK ਤੇ ਆਸਟ੍ਰੇਲੀਆ ਤੇ ਕੈਨੇਡਾ ਦੀ ਗਿਣਤੀ of immigrants different ਆ ਅਸੀਂ ਪਲਾਨ ਕਰਦੇ ਆ ਆਪਾਂ ਨੰਬਰ ਸੈੱਟ ਕਰਦੇ ਆ ਪਰਮਨੈਂਟ ਰੈਜ਼ੀਡੈਂਸ ਤੇ ਜੀ ਅਸੀਂ ਪਰਮਨੈਂਟ ਰੈਜ਼ੀਡੈਂਟ ਚਾਹੁੰਦੇ ਆ 5 ਲੱਖ per year and we're holding that line ਕੋਈ increase ਨਹੀਂ ਹੋਊਗਾ but 5 ਲੱਖ per year of permanent residents ਜਿਹੜੇ temporary residents ਆ ਉਹ ਆਪਾਂ ਜ਼ਿਆਦਾ ਗਿਣਤੀ ਨਹੀਂ ਕਰਦੇ and that is the controversy temporary residents right now 8-9 ਲੱਖ international students ਹੈਗੇ ਆ ਤੇ 7 ਲੱਖ temporary foreign residents ਹੈਗੇ ਆ ਕਰੀਬ ਮੇਰੀ ਗਿਣਤੀ ਨਾਲ 1.5-1.6 million temporary residents ਅਸੀਂ ਸਿਰਫ 2 ਲੱਖ 2.5 ਲੱਖ ਆਪਾਂ permanent residency economic class ਉੱਤੇ ਲੈਣੇ ਆ the big story in Canada is going to be ਉਹ 1.5 million ਲੋਕ ਜਿਹੜੇ ਹੈਗੇ ਆ ਉਹ PR ਨਹੀਂ ਬਣਨਗੇ that is going to be the big story for Canada but again ਜੇ ਤੁਸੀਂ ਦੂਸਰੇ ਕੰਟਰੀਜ਼ ਨੂੰ ਦੇਖ ਰਹੇ ਹੋ US ਨੂੰ ਦੇਖ ਰਹੇ ਹੋ UK ਨੂੰ ਦੇਖ ਰਹੇ ਹੋ ਆਸਟ੍ਰੇਲੀਆ ਨੂੰ ਦੇਖ ਰਹੇ ਹੋ you can see that and again ਹਰਜਾਪ ਤੇ ਮੈਂ ਪਹਿਲੀ ਵੀ ਆਪਾਂ ਗੱਲ ਕਰ ਚੁੱਕੇ ਹਾਂ ਵੀ ਇੰਗਲੈਂਡ ਸਾਥੋਂ 5-10 ਸਾਲ ਥੋੜ੍ਹੇ ਜਿਹੇ ਅੱਗੇ ਹੈਗੇ ਆ ਇਹ ਜਿਹੜੇ ਇਮੀਗ੍ਰੇਸ਼ਨ ਇਸ਼ੂਜ਼ ਹੈਗੇ ਆ UK ਦੇ ਚ ਉਹ ਇੱਥੇ ਵੀ ਆਉਣਗੇ just it's a delayed reaction ਤੇ ਰਾਜ ਜੀ ਅਸੀਂ ਇੰਗਲੈਂਡ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਫੋਲੋ ਕਰਦੇ ਆ to some degree ਕਿਉਂਕਿ 10 ਸਾਲ ਬਾਅਦ ਜਿੱਦਾਂ ਰਾਜ ਕਹਿੰਦਾ ਤੁਸੀਂ 10 ਸਾਲ ਬਾਅਦ ਪਿੱਛੇ ਹੀ ਆ ਜੋ ਸਾਡੇ ਇਸ ਵੇਲੇ ਹੋ ਰਿਹਾ ਉਹ ਸਾਡੇ 10 ਸਾਲਾਂ ਨੂੰ ਹੋਣਾ for example ਇਹ ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਹੁਣ ਤੁਸੀਂ ਹਰਜਾਪ ਨੂੰ ਵੀ ਪੁੱਛ ਸਕਦੇ ਹੋ ਸਾਡੇ ਕੋਲੇ ਆ ਜਿਹੜਾ ਟੈਂਪਰੇਰੀ ਜਿਹੜੇ ਸਟੂਡੈਂਟਸ ਆਏ ਆ ਉਹਨਾਂ ਨੇ ਫਰਜ਼ੀ ਐਡਮਿਸ਼ਨ ਲੈਟਰਸ ਦੇ ਨਾਲ ਇੱਥੇ ਆਏ ਆ ਤੇ ਹੁਣ ਉਹ ਕਹਿ ਰਹੇ ਵੀ ਇਹ ਕੰਸਲਟੈਂਟ ਦਾ ਕਸੂਰ ਆ ਜਿਹੜਾ ਜਲੰਧਰ ਦੇ ਵਿੱਚ ਕੋਈ ਬ੍ਰਿਜੇਸ਼ ਮਿਸ਼ਰਾ ਉਹ ਹੁਣ ਇੱਥੇ ਸਾਡੇ ਹਿਰਾਸਤ ਵਿੱਚ ਹੈਗਾ right now this Indian ਨਾਗਰਿਕ ਵੈਨਕੂਵਰ ਚ ਫੜਿਆ ਗਿਆ ਦੇਖੋ ਤੁਸੀਂ ਬਿਲਕੁਲ so you have the farzi ਕਾਗਜ਼ਾਤ you have the the ਗੁਰਦੁਆਰਾ religious worker ਜਿਹੜੇ controversies ਜਿਹੜੇ almost cabinet ਤੱਕ ਪਹੁੰਚੇ ਸੀ ਕੋਈ ਗੁਰਦੁਆਰਾ ਜਿਹੜੇ ਕਿਸ ਨੂੰ ਜਾਣਦੇ ਵੀ ਨਹੀਂ Ontario ਦੇ ਵਿੱਚ which is connected to I believe Mr. Bain ਜੀ so ਇਹ ਸਾਰਾ ਕੁਝ ਜਿਹੜੇ fraud marriages paper marriages ਜੋ ਵੀ ਇਹ ਸਾਰਾ ਕੁਝ ਇੰਗਲੈਂਡ ਵਿੱਚ ਪਹਿਲਾਂ ਆਇਆ ਤੇ ਉਹਨਾਂ ਨੇ actually next level ਤੱਕ ਉਹ ਗਏ ਆ ਅਸੀਂ ਫਿਰ ਵੀ ਅਨਾੜੀਆਂ we're still amateurs compared to I think our big brother in the UK ਤੇ ਹਰਜਾਪ ਜੀ ਅਸੀਂ 2 ਨੰਬਰ ਦੇ ਕੰਮ ਚ ਮਾਹਿਰ ਆ ਇਸ ਵੇਲੇ ਮਾਰਕੀਟ ਲੀਡਰਸ ਆ ਅਸੀਂ 2 ਨੰਬਰ ਦੇ ਕੰਮ ਵਿੱਚ ਨੰਬਰ 1 ਆ ਹਾਂ ਨੰਬਰ 1 ਆ ਚੰਗੀ ਅਜੀਬ ਲੜਾਈ ਹੈ ਸਾਡੀ ਤੇ ਹਰਜਾਪ ਜੀ ਜਿਹੜੇ ਸਟੈਪਸ ਲਏ ਨੇ ਬੜੇ ਡਰਾਸਟਿਕ ਸਟੈਪਸ ਲਏ ਨੇ ਤੁਹਾਡੀ ਗਵਰਨਮੈਂਟ ਨੇ ਇਹ ਕਾਰਨ ਕੀ ਸੀ why did they have to take this decision ਕਾਰਨ ਇਹ ਹੈ ਕਿ ਸਾਡਾ ਮੁਲਕ ਬੜਾ ਛੋਟਾ ਜਿਹਾ ਹੈ ਅਨਲਾਈਕ ਕੈਨੇਡਾ ਆਪਾਂ 5 ਲੱਖ 6 ਲੱਖ ਬੰਦਾ ਹਰ ਸਾਲ ਆਵੇ ਸਸਟੇਨ ਨਹੀਂ ਕਰ ਸਕਦੇ ਸਾਡਾ ਮੁਲਕ ਆਲਰੇਡੀ ਫੁੱਲ ਆ ਇੱਥੇ ਤਾਂ ਬੰਦੇ ਨਾਲ ਬੰਦਾ ਟਕਰਾਉਂਦਾ ਤੇ ਜਗ੍ਹਾ ਨਹੀਂ ਹੈਗੀ ਹਾਊਸਿੰਗ ਨਹੀਂ ਹੈਗੀ ਸਾਡੇ ਜੋ ਲੋਕਲ ਹੈਲਥ ਹਸਪਤਾਲਾਂ ਤੇ ਉਹਨਾਂ ਦੇ ਬੜੇ ਪ੍ਰੈਸ਼ਰ ਪੈ ਰਹੇ ਆ ਸਕੂਲਾਂ ਵਿੱਚ ਜਗ੍ਹਾ ਨਹੀਂ ਹੈਗੀ ਤੇ ਇੱਥੇ ਦੇ ਜਿਹੜੇ ਵਸਨੀਕ ਆ ਇੰਗਲੈਂਡ ਦੇ ਤਾਂ ਉਹ ਆਪਣੇ ਆਪ ਨੂੰ ਇਹ ਸਮਝਦੇ ਕਿ ਸਾਡੇ ਤੇ ਇਹ ਹੜ੍ਹ ਆ ਗਿਆ ਇੱਕ ਕਿਸਮ ਦਾ ਇਮੀਗ੍ਰੈਂਟਾਂ ਦਾ ਤਾਂ ਸਾਡੇ ਇਹਨਾਂ ਨੇ ਬ੍ਰਿਟਿਸ਼ ਲੋਕਾਂ ਨੂੰ ਇੱਕ ਪਾਸੇ ਕਰਕੇ ਇਮੀਗ੍ਰੈਂਟਾਂ ਨੂੰ ਪਹਿਲ ਦੇ ਰਿਹਾ ਤਾਂ ਉਹਦੇ ਕਰਕੇ ਤਣਾਅ ਬੜੇ ਵੱਧ ਰਹੇ ਆ
ਜਿੱਦਾਂ ਮੈਂ ਅਕਸਰ ਕੈਨੇਡਾ 'ਚ ਦੇਖਦਾ ਆ ਕਿ ਜਿਹੜੇ ਪੁਰਾਣੇ ਲੋਕ ਆਏ ਉਹ ਕੈਨੇਡਾ ਤੋਂ ਪੱਕੇ ਹੋਏ ਹੋ ਆ, ਤਾਂ ਹੁਣ ਜਿਹੜੇ ਨਵੇਂ ਆ ਉਹਨਾਂ ਵਿੱਚ ਕਾਫੀ ਲਾਗ ਡਾਟ ਆ। ਸਾਡੇ ਵੀ ਜੀ ਇੰਗਲੈਂਡ ਵੀ ਏਦਾਂ। ਸੋ ਜਿਹੜੇ ਪੁਰਾਣੇ ਲੋਕ ਆਏ ਹੋ ਆ, ਜਿਨ੍ਹਾਂ ਨੇ ਰੈਪੂਟੇਸ਼ਨਾਂ ਬਣਾਈਆਂ, ਸਹੀ ਤਰੀਕੇ ਨਾਲ ਆਏ ਹੋ ਆ, ਉਹ ਹੁਣ ਨਵਿਆਂ ਨਾਲ ਉਹਦੇ ਵਿੱਚ ਲਾਗ ਡਾਟ ਹੈ, ਕਿਉਂਕਿ ਨਵੇਂ ਆ ਕੇ ਉਸ ਤਰ੍ਹਾਂ ਦੇ ਨਹੀਂ ਬਿਹੇਵ ਕਰਦੇ, ਤੇ ਨਵਿਆਂ ਨੂੰ ਇੱਕ ਕਿਸਮ ਦਾ ਥਾਲੀ 'ਚ ਪਰੋਸ ਕੇ ਮਿਲ ਗਈ, ਤੇ ਸਿੱਧੇ ਆਏ ਜਹਾਜ਼ਾਂ ਤੇ, ਪੁਰਾਣੇ ਆਏ ਜੀ ਡੌਂਕੀਆਂ ਲਾ ਲਾ ਕੇ, ਜੀ ਜੀ ਤੇ ਹਾਂ ਸ਼ਿਪਾਂ ਰਾਹੀਂ, ਬੋਟਾਂ ਰਾਹੀਂ, ਲੋਰੀਆਂ ਰਾਹੀਂ, ਤਾਂ ਉਹਨਾਂ ਨੂੰ ਕਰਨੀ ਪਈ ਕਾਫੀ ਸਖਤ ਮਿਹਨਤ। ਸੋ ਉਸ ਹਿਸਾਬ ਨਾਲ ਇਹਦੇ ਵਿੱਚ ਕਾਫੀ ਤਣਾਅ ਵੱਧ ਗਿਆ। ਤੇ ਜਿਹੜੇ ਇੱਥੇ ਦੇ ਵਸਨੀਕ ਆ, ਉਹਨਾਂ ਨੇ ਇਸ ਵੇਲੇ ਇਲੈਕਸ਼ਨ ਦੇ ਵਿੱਚ ਇਮੀਗ੍ਰੇਸ਼ਨ ਨੂੰ ਨੰਬਰ 1 ਮੁੱਦਾ ਬਣਾ ਦਿੱਤਾ ਹੈ। ਸੋ ਇੱਥੇ ਹਰ ਬੰਦਾ ਜੋ ਹੈਗਾ ਨੰਬਰ 1 ਮੁੱਦਾ ਇਮੀਗ੍ਰੇਸ਼ਨ ਨੂੰ ਚੱਕ ਕਹਿੰਦਾ ਇਹਨੂੰ ਬੰਦ ਕਰੋ, ਇਮੀਗ੍ਰੇਸ਼ਨ ਨੂੰ ਇਹਨੂੰ ਹਟਾਓ, ਇਹਨੂੰ ਘਟਾਓ ਕਿਸੇ ਤਰੀਕੇ ਨਾਲ। ਤਾਂ ਗਵਰਨਮੈਂਟ ਦੇ ਉੱਤੇ ਕਾਫੀ ਪ੍ਰੈਸ਼ਰ ਸੀਗੀ। ਸੋ ਰਿਸ਼ੀ ਸੁਨਕ ਨੇ ਦੇਖਿਆ ਕਿ ਜੀ ਮੈਂ ਤਾਂ ਇਲੈਕਸ਼ਨ ਵੈਸੇ ਹੀ ਮੈਂ ਪਿੱਛੇ ਚੱਲ ਰਿਹਾ 20 ਪੁਆਇੰਟਾਂ ਤੋਂ, ਤੇ ਜੇ ਮੈਂ ਕੁਝ ਜਿੱਤਣਾ ਚਾਹੁੰਦਾ ਤਾਂ ਮੈਨੂੰ ਇਹਨਾਂ ਦੀ ਜੋ ਪਬਲਿਕ ਦੀ ਇਹ ਗੱਲ ਸੁਣਨੀ ਹੀ ਪੈਣੀ ਆ, ਰਾਈਟ ਤੇ ਉਸ ਹਿਸਾਬ ਨਾਲ ਐਕਸ਼ਨ ਲੈਣਾ ਹੀ ਪੈਣਾ। ਵੈਸੇ ਜਿਹੜਾ ਰਾਜ ਨੇ ਕਿਹਾ ਪਹਿਲਾਂ ਕਿ ਤੁਹਾਡੇ ਫਰਜ਼ੀ ਕਾਲਜਾਂ ਦਾ ਫੇਕ, ਗੁਰਦੁਆਰੇ ਦੇ ਵਿੱਚੋਂ ਫੇਕ ਵੀਜ਼ੇ ਲੱਗਦੇ ਆ, ਇਹ ਸਾਡੇ 2010 ਵਿੱਚ ਹੋ ਚੁੱਕਾ ਆ। ਤਾਂ ਜਦੋਂ ਮੈਂ ਕਹਿੰਦਾ ਹੁੰਦਾ ਨਾ ਕਿ ਤੁਸੀਂ 10 ਸਾਲ ਪਿੱਛੇ ਆ, ਇਹ ਠੀਕ ਹੈ ਉਹ ਗੱਲ ਗੱਲ ਸਹੀ ਨਿਕਲਦੀ ਆ। ਸਾਡੇ ਵੀ 2010 ਵਿੱਚ ਇੱਥੇ ਲੋਕਾਂ ਨੇ ਜੀ ਫੇਕ ਕਾਲਜ ਖੋਲੇ ਸੀ, ਫੇਕ ਐਡਮਿਸ਼ਨ ਲੈਟਰ, ਫੇਕ ਆਇਲਸ ਟੈਸਟ, ਫੇਕ ਇੰਗਲਿਸ਼ ਟੈਸਟ, ਤੇ ਉਹ ਸਾਰੇ 2012 ਵਿੱਚ ਬੰਦ ਕਰ ਦਿੱਤੇ ਸੀ ਇਹਨਾਂ ਨੇ ਰਾਤੋਂ ਰਾਈਟ ਰਾਤ। ਤਾਂ ਹੁਣ ਵੀ ਉਸ ਹਿਸਾਬ ਨਾਲ ਜੀ ਹੁਣ ਜੋ ਕੰਟਰੈਕਟ ਮੈਰਿਜਸ ਵਗੈਰਾ ਹੋ ਰਹੀ ਆ, ਔਰ ਉਹ ਸਾਨੂੰ ਪਤਾ ਹੈ ਗਲਤ ਗੱਲ ਆ, ਸਰੇਆਮ ਹੋ ਰਹੀਆਂ, ਤੇ ਰਾਈਟ ਕੈਨੇਡਾ ਵਿੱਚ ਤਾਂ ਕਾਫੀ ਆਮ ਹੈ। ਤੇ ਇਹਨਾਂ ਨੇ ਤੇ ਠੱਪ ਲਾਉਣ ਲਈ ਤੇ ਇਹਨਾਂ ਨੇ ਇਹ ਜੋ ਰੂਲਸ ਹੈਗੇ ਕੱਢੇ ਆ, ਤਾਂ ਉਹਦੇ ਨਾਲ ਫਰਕ ਪੈ ਵੀ ਜਾਣਾ, ਇੱਥੇ ਕਾਫੀ ਫਰਕ ਪੈ ਜਾਣਾ ਆ। ਬਿਕੋਜ਼ ਖਾਸ ਤੌਰ ਤੇ ਇਹ ਜੋ ਫਰੇਜ਼ ਕੰਟਰੈਕਟ ਮੈਰਿਜ ਆ, ਤੁਸੀਂ ਕਿਸੇ ਗੋਰੇ ਨੂੰ ਜਾ ਕੇ ਪੁੱਛੋਗੇ ਉਹਨੂੰ ਇਹਦਾ ਮਤਲਬ ਨਹੀਂ ਪਤਾ ਹੋਏਗਾ, ਹੋ ਯਾਰ ਠੀਕ ਹੋਗਾ what you want about, ਹੈਨਾ। ਬਟ ਤੁਸੀਂ ਇਹ ਪੰਜਾਬ, ਇਹ ਇੰਗਲਿਸ਼ ਦੀ ਫਰੇਜ਼ ਸਿਰਫ ਪੰਜਾਬ ਵਿੱਚ ਬਣਾਈ ਗਈ ਆ, ਲਾਈਕ ਇਹ ਬਣਾਈ ਹੈ। ਸੋ ਇਹ ਫਰੇਜ਼ ਜੀ ਪੰਜਾਬੀਆਂ ਨੇ ਖੁਦ ਹੀ ਆਪਣੇ ਵੱਲੋਂ ਅੰਗਰੇਜ਼ੀ ਜਿੰਨੀ ਆਉਂਦੀ ਸੀ +2 ਵਾਲੀ ਕੰਟਰੈਕਟ ਮੈਰਿਜ ਨਾਲ ਰੱਖਿਆ। ਜੋ ਤੁਸੀਂ ਕਿਸੇ ਵੀ ਵੈਸਟਰਨ ਕੰਟਰੀ ਜਾ ਕੇ ਪੁੱਛੋ I want to do a contract marriage, they'll look at you and go what, ਸਿਵਾਏ ਕਿਸੇ ਪੰਜਾਬੀ ਨੂੰ ਇਸ ਚੀਜ਼ ਦਾ ਮਤਲਬ ਦਾ ਨਹੀਂ ਪਤਾ ਹੋਏਗਾ। ਸੋ ਇਹ ਚੀਜ਼ ਜੇ ਚਲੋ ਫਰਾਡ ਕਿਸੇ ਹੱਦ ਤੱਕ ਵੱਧ ਜਾਵੇ ਉਹਦੇ ਤਾਂ ਇਹਨਾਂ ਨੇ ਫਿਰ ਬੰਦ ਕਰਨਾ ਹੀ ਆ। ਤੇ ਰਾਜ ਜੀ, ਜਿਵੇਂ ਹਰਜਾਪ ਨੇ ਦੱਸਿਆ ਜੀ ਕਿ ਇੰਗਲੈਂਡ ਦੇ ਵਿੱਚ ਜਗ੍ਹਾ ਘੱਟ ਆ, ਛੋਟਾ ਮੁਲਕ ਆ, ਲੋਕ ਜ਼ਿਆਦਾ ਹੋ ਗਏ, ਹਾਊਸਿੰਗ ਦਾ ਕ੍ਰਾਈਸਿਸ ਆ। ਆਸਟ੍ਰੇਲੀਆ ਤਾਂ ਬਹੁਤ ਵੱਡਾ ਆ, ਉੱਥੇ ਉਹਨਾਂ ਨੇ ਕਿਉਂ ਪਾਬੰਦੀ ਲਾਈ ਹੈ ਜੀ? The issue is not geographical size. Australia, बाकी Australia काफी बड़ा हैगा, but the usable space of Australia बहुत घट है। Okay, ਜੇ ਤੁਸੀਂ ਇੰਟੀਰੀਅਰ ਜਾਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਜਗ੍ਹਾ ਹੈਗਾ, ਪਰ ਕੋਈ ਜਣਾ ਇੰਟੀਰੀਅਰ ਵਿੱਚ ਰਹਿੰਦਾ ਨਹੀਂ। ਜ਼ਿਆਦਾ ਤੋਂ ਜ਼ਿਆਦਾ ਆਬਾਦੀ ਕੈਨੇਡਾ ਵਾਂਗੂ ਆਸਟ੍ਰੇਲੀਆ ਦੀ ਆਬਾਦੀ ਆਊਟਸਾਈਡ ਦੇ ਉੱਤੇ ਆ। ਸਾਡੀ ਵੀ 80% ਸਾਡੀ ਪੋਪੂਲੇਸ਼ਨ ਜਿਹੜੀ ਹੈਗੀ ਹੈ within 200 kilometers 250 kilometers of the border। ਬਿਲਕੁਲ ਠੀਕ। तो ਜਦੋਂ ਤੁਸੀਂ ਹਾਂ ਠੀਕ ਆ, ਉਹਨਾਂ ਦਾ ਡੈਂਸਿਟੀ, ਯੂਕੇ ਦੀ ਡੈਂਸਿਟੀ ਹਾਈ ਹੈਗੀ ਹੈ, ਬਟ ਜੋ ਵੀ ਹਰਜਾਪ ਕਹਿ ਰਿਹਾ ਯੂਕੇ ਦੇ ਵਿੱਚ ਉਹ ਸਾਰੇ ਮਸਲੇ ਇੱਥੇ ਵੀ ਹੈਗੇ ਆ। ਡੈਂਸਿਟੀ, ਹਾਊਸਿੰਗ, ਫੈਕਟਰੀਜ਼, ਹਸਪੀਟਲ, infrastructure, ਸਾਡੇ schools, we have the same issues ਕਿਉਂਕਿ ਸਾਡੇ ਕੋਲ ਸਿਰਫ 40 million population ਹੈਗੀ ਹੈ, which is maybe close to maybe less than half of UK। But there's a couple of similarities and differences। ਹੁਣ ਦੇਖੋ UK ਦੇ ਵਿੱਚ ਉੱਥੇ ਹਜ਼ਾਰ ਛੋਟੇ ਬੋਟਸ ਆ ਰਹੇ ਆ, ਤੇ ਆ ਛੋਟੇ ਬੋਟਸ ਆ ਜਿਹੜੇ ਅਨਰੈਗੂਲੇਟਡ, ਅਨਕੰਟਰੋਲਡ ਜਿਹੜਾ ਮਾਈਗ੍ਰੇਸ਼ਨ ਆ, ਇਹਦੇ ਨਾਲ popular sentiment ਚ support for immigration ਘਟਦੀ ਆ। Canada ਦੇ ਵਿੱਚ we don't have ਹਜ਼ਾਰ boats coming to Canada ਕਿਉਂਕਿ ਜਿੰਨੇ ਵੀ ਲੋਕ ਇੱਥੇ ਵੀ ਆਉਂਦੇ ਉਹ ਵੀ border cross ਕਰਕੇ US ਜਾਂਦੇ ਆ। I mean, or refugee or process ਉਹਨਾਂ ਨੇ ਬੰਦ ਕਰ ਲਿਆ। So on one level, Canada doesn't have that pressure ਕਿਉਂਕਿ ਆ ਜਿਹੜੇ ਹਜ਼ਾਰੋਂ ਛੋਟੇ boats ਆ ਰਹੇ ਆ, ਹਰ ਜਗ੍ਹਾ ਤੋਂ ਆ ਰਹੇ ਆ। It's beyond the UK capacity to integrate, to manage, or refugee case nahi kar rahe perhaps on time। So they have different challenges, we have a little bit different challenges, but generally speaking, you know, what they have we're going to have। Interestingly, ਸਾਡੇ ਜਿਹੜੇ politicians ਹੈਗੇ ਆ ਉਹ ਕਦੇ immigration ਦੇ ਖਿਲਾਫ ਸਿੱਧੀ ਗੱਲ ਨਹੀਂ ਕਰਨਗੇ। ਉੱਥੇ Rishi Sunak is the,
Indian descendant Prime Minister of the UK. Ote Suella Braverman, Ovi Indian descent, the Sigi Jam, maybe even born outside of the UK, I'm not sure. Ovi Home Secretary Sigi, I can't remember. Ovi Kafi strict Sigi, more strict than any politician in Canada could ever be. So very interesting, because both sides of course, Indian descent Hagia and Harjap is right. There is now pressure. Ithe vi jede pehla aaye sige versus ਉਹਨਾਂ ਦੇ ਜਿਹੜੇ ਖਿਆਲਾਤ ਹੈਗੇ ਜਿਹੜੇ ਹੁਣ ਆ ਰਹੇ ਆ ਜਿਹੜੇ international students ਆ ਰਹੇ ਆ, I am seeing some pushback there as well. ਤੇ ਰਾਜ ਜੀ ਇਸ ਜਿਹੜੀ ਜਿਸ ਲੈਵਲ ਤੇ ਸਾਡੇ ਕੋਲ ਇਮੀਗ੍ਰੇਸ਼ਨ ਚਲੀ ਗਈ ਹੈ 1.1 ਮਿਲੀਅਨ ਇੰਟਰਨੈਸ਼ਨਲ ਸਟੂਡੈਂਟਸ ਤੇ ਸਾਡੇ ਕੋਲ 8 ਲੱਖ ਵਰਕ ਪਰਮਿਟ 5 ਲੱਖ ਅਸੀਂ PR ਸੱਦਣ ਦੀ ਤਿਆਰੀ ਚ ਕਰ ਰਹੇ ਹਾਂ, ਸੋ ਇੰਨਾ ਵੱਡਾ ਇਨਫਲਕਸ ਜਿਹੜਾ ਅਸੀਂ ਸੰਭਾਲਣ ਦੇ ਕਾਬਿਲ ਹੈਗੇ ਆ ਕੈਨੇਡਾ ਚ? I don't think so. And ਤੁਹਾਡੀ ਗਿਣਤੀ ਵਿੱਚ ਤੁਸੀਂ ਉਹ ਜਿਹੜੇ ਯੂਕਰੇਨੀਅਨ ਜਿਹੜੇ ਇੱਥੇ ਹੈਗੇ ਆ on that Ukrainian visa 80% ਉਹ ਵੀ ਨਹੀਂ ਵਾਪਸ ਜਾਣਾ ਚਾਹੁੰਦੇ, ਜੇ ਹਾਲਾਂਕਿ ਉਹ ਜੇ ਜੰਗ ਕੱਲ ਨੂੰ ਬੰਦ ਹੋ ਜੇ ਫਿਰ ਵੀ 80% 76% ਜਿਹੜੇ ਯੂਕਰੇਨੀਅਨ ਇੱਥੇ ਆਏ ਹੋਏ ਆ ਉਹ ਵੀ ਰਹਿਣਾ ਚਾਹੁੰਦੇ ਆ, and ਉਹ program we've extended to hundreds of thousands of Ukrainians. Oh. So the final ginti is not complete, and je amnesty program itte 5 lakh bande hege a without kagzat hun amnesty di gal kar rahe a. Pichli var amnesty 50 saal pehla sigi under Trudeau's dad. So ye amnesty program vi hege, again you're talking about a lot of numbers here, but I'm not sure. I don't think there's any support for amnesty or waiver, but minister gal kar rahe a. ਇੱਕ ਹੋਰ ਰਾਜੀ ਬੜੀ ਇੰਟਰਸਟਿੰਗ ਮੈਂ ਪੜ੍ਹ ਰਿਹਾ ਸੀ ਕਿਤੇ ਇੰਡੀਆ ਦੇ ਵਿੱਚ ਕਿ ਜਦੋਂ ਡੋਨਲਡ ਟਰੰਪ ਪਿਛਲੀ ਟਰਮ ਤੋਂ ਪਹਿਲਾਂ ਜਦੋਂ ਅਜੇ ਉਹ ਰਾਸ਼ਟਰਪਤੀ ਬਣਿਆ ਨਹੀਂ ਸੀ, ਉਸ ਤੋਂ ਪਹਿਲਾਂ ਉਹਨੇ ਕਹਿਣਾ ਸ਼ੁਰੂ ਕਰਤਾ ਸੀ ਕਿ ਮੈਂ ਮੁਸਲਮਾਨ ਨਹੀਂ ਲੈਣੇ, ਮੈਂ ਜਿਹੜਾ ਇਨਫਲਕਸ ਹੈ ਉਹ ਬੰਦ ਕਰ ਦੇਣਾ, ਮੈਂ ਕੰਧ ਬਣਾ ਦੇਣੀ ਆ। ਸੋ ਉਹ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਅਨਡਾਕੂਮੈਂਟਡ ਉੱਥੇ US ਦੇ ਵਿੱਚ ਰਹਿਣ ਵਾਲੇ ਲੋਕ ਸੀ ਉਹ ਕੈਨੇਡਾ 'ਚ ਆ ਗਏ ਸੀ। ਇੱਕ ਵਾਰ ਫੇਰ ਹੁਣ ਇਸ ਤਰ੍ਹਾਂ ਦੀ ਚਰਚਾ ਚੱਲ ਪਈ ਹੈ, ਟਰੰਪ ਫੇਰ ਉਹੀ ਗੀਤ ਗਾ ਰਿਹਾ ਕਿ ਮੈਂ ਬਾਹਰ ਕੱਢ ਦੇਣੇ ਆ, ਅਨਡਾਕੂਮੈਂਟਡ ਤੋੜ ਦੇਣੇ ਆ। ਉਹ ਲੋਕ ਵੀ ਇੱਧਰ ਨੂੰ ਆਉਣਾ ਸ਼ੁਰੂ ਹੋ ਗਏ ਨੇ। ਇਸ ਤਰ੍ਹਾਂ ਦੀ ਕੋਈ ਖਬਰ ਹੈ ਤੁਹਾਡੇ ਕੋਲ? ਹੁਣ ਕੁਝ ਤਬਦੀਲੀਆਂ ਆਪਾਂ ਕਰ ਚੁੱਕੇ ਹਾਂ, which is the ਜਿਹੜਾ safe third country agreement ਹੈਗਾ, ਉਹ ਅਸੀਂ ਜਿਹੜੇ ਲੋਕੀ ਪਹਿਲਾਂ ਆ ਰਹੇ ਸੀਗੇ to make a claim, ਉਹ ਜਿਹੜਾ ਵਿੱਚ ਜੰਪ ਕਰਕੇ ਰੌਕਸਮ ਰੋਡ ਵਿੱਚ ਉਹ ਬੰਦ ਕਰ ਚੁੱਕੇ ਹਾਂ। So those numbers have gone down. And again, let's see what happens. अभी तो दिल्ली दूर है नागर साहब, ट्रंप दी इलेक्शन फिर भी साल रह गया जी। ते हुण यूके ਤੁਸੀਂ यूके देख लो, बहुत कुछ हो सकदा साल ਦੇ ਵਿੱਚ। यूके ਦੇ ਵਿੱਚ ਤਾਂ ਇਹ ਪ੍ਰਾਈਮ ਮਿਨਿਸਟਰਸ ਬਦਲ ਰਹੇ ਆ ਜਿਵੇਂ ਕੱਪੜੇ ਬਦਲ ਰਹੇ ਆ। ਹਰਜਾਪ ਜੀ ਤੁਹਾਨੂੰ ਗੁੱਸਾ ਤਾਂ ਨਹੀਂ ਲੱਗਿਆ? ਨਹੀਂ ਗੱਲ ਹੀ ਸਹੀ ਹੈ ਜੀ। ਸਾਡੇ ਪਿਛਲੇ ਮੇਰਾ ਖਿਆਲ 2-3 ਸਾਲਾਂ 'ਚ ਹੀ 6 ਹੋਮ ਸੈਕਟਰੀ, 5 ਪ੍ਰਾਈਮ ਮਿਨਿਸਟਰ, 6 ਹੋਮ ਸੈਕਟਰੀ। ਹੁਣੇ ਤਾਂ ਕੋਈ ਸਟੇਬਲ ਨਹੀਂ ਹੈਗੀ ਇਹਦੀ ਗਵਰਨਮੈਂਟ, ਤਾਂ ਅਗਲੇ ਸਾਲ ਫਿਰ ਗਵਰਨਮੈਂਟ ਨੇ ਬਦਲ ਜਾਣਾ ਇੱਥੇ 24 'ਚ। ਤੇ ਹਰਜਾਪ ਜੀ ਜਿਹੜੇ ਫੈਸਲੇ ਤੁਹਾਡੀ ਸਰਕਾਰ ਨੇ ਲਏ ਨੇ ਇਮੀਗ੍ਰੇਸ਼ਨ ਸਿਸਟਮ ਵਾਸਤੇ, ਉਹਦਾ ਕੋਈ ਅਸਰ ਸਾਡੇ ਤੇ ਕੈਨੇਡਾ ਤੇ ਤੁਹਾਨੂੰ ਲੱਗਦਾ ਕੋਈ, ਤੁਸੀਂ ਦੇਖਦੇ ਹੋ ਕਿ ਹੋ ਸਕਦਾ? ਹਾਂਜੀ, ਬਿਕੋਜ਼ ਜਿਹੜੇ ਰੀਜ਼ਨਸ ਲਈ ਲਏ ਆ ਜੀ, ਉਹ ਤਾਂ ਆ ਕਿ ਜਿਹੜੇ ਇੱਥੇ ਦੇ ਵਸਨੀਕ ਆ ਪੁਰਾਣੇ, ਖਾਸ ਤੌਰ ਤੇ ਗੋਰੇ, ਉਹਨਾਂ ਦੇ ਦਬਾਅ 'ਚ ਆ ਕੇ ਇਹਨਾਂ ਨੇ ਲਏ ਆ। ਵੈਸੇ ਤਾਂ ਇਸ ਮੁਲਕ ਨੂੰ ਇਮੀਗ੍ਰੇਸ਼ਨ ਦੀ ਲੋੜ ਆ ਕਿ ਇਹਨਾਂ ਦੇ ਇੱਥੇ ਦੇ ਜਿਹੜੇ ਹਸਪਤਾਲ ਆ, ਕੇਅਰ ਵਰਕਰਸ ਆ, ਇਹਨਾਂ ਦੇ ਸਿਆਣਿਆਂ ਦੀ ਦੇਖਭਾਲ ਕਰਦੇ ਆ, ਉਹ ਸਿਰਫ ਇਮੀਗ੍ਰੈਂਟ ਹੀ ਆ। ਇਹਨਾਂ ਦੇ ਕੋਲ ਤਾਂ ਆਪਣੇ ਡਾਕਟਰ ਬਣੀ, ਇੱਥੇ ਆਪਣੇ ਨਰਸਾਂ ਬਣੀ, ਜੋ ਇਹ ਸਾਰੀਆਂ ਚੀਜ਼ਾਂ ਇਹ ਸਾਰੀਆਂ ਬਾਹਰੋਂ ਆਉਂਦੇ ਆ। ਹੁਣ ਆਪਾਂ ਉਸ ਚੀਜ਼ ਤੇ ਰੋਕ ਲਾਈਏ, ਉਹਦੇ ਵਿੱਚ ਤਾਂ ਕੋਈ ਸੈਂਸ ਹੀ ਨਹੀਂ, ਉਹ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਵਾਲੀ ਗੱਲ ਆ। ਔਰ ਤੁਹਾਡੇ ਵਿੱਚ ਵੀ ਇੱਧਰੋਂ ਦੇਖ ਕੇ ਤੁਹਾਡੇ ਜੋ ਪੁਰਾਣੇ ਗੋਰੇ ਆ ਜਾਂ ਜਿਹੜੇ ਵਸਨੀਕ ਆ, ਉਹਨਾਂ ਦੇ ਵਿੱਚ ਵੀ ਹੁਣ ਤਮੰਨੇ ਉੱਠਣੇ, ਉਹਨਾਂ ਦੇ ਵਿੱਚ ਵੀ ਕਹਿਣਾ, ਉਹਨਾਂ ਨੇ ਮਿਸਾਲ ਬਣ ਜਾਣਾ ਯੂਕੇ ਲਈ। ਉਹਨਾਂ ਨੇ ਆਸਟ੍ਰੇਲੀਆ ਤੇ ਯੂਕੇ ਵੱਲ ਕਹਿਣਾ ਕਿ ਆਹ ਦੇਖੋ, ਟਰੂਡੋ ਨੂੰ ਕਹਿਣਾ ਕਿ ਇਹਨਾਂ ਨੂੰ ਫੋਲੋ ਕਰ, ਕਿ ਆਹ ਦੇਖੋ ਉਹਨਾਂ ਨੇ ਵੀ ਕੀਤਾ ਆ, ਇਹ ਸਾਡੇ ਤੇ ਵੀ ਹੋਣਾ ਆ। ਐਂਡ ਉਹਨਾਂ ਨੂੰ ਇੱਕ ਆਵਾਜ਼ ਮਿਲ ਜਾਂਦੀ, ਉਹਨਾਂ ਨੂੰ ਲੀਡਰਸ ਮਿਲ ਜਾਂਦੇ ਆ, ਚੇਅਰ ਲੀਡਰਸ ਮਿਲ ਜਾਂਦੇ ਆ। ਸੋ ਕਾਫੀ ਜੋ ਜਿਹੜੇ ਰਾਈਟ ਵਿੰਗ ਤੁਹਾਡੇ ਕੈਨੇਡੀਅਨਸ ਆ, ਪੁਰਾਣੇ ਗੋਰੇ ਆਏ ਆ, ਉਹ ਸਾਡੇ ਨਾਈਜਲ ਫਰਾਜ ਹੋਣਾ ਵਰਗੇ, ਜਿਨ੍ਹਾਂ ਨੂੰ ਆਪਾਂ ਪਸੰਦ ਨਹੀਂ ਕਰਦੇ, ਜੋ ਐਂਟੀ ਇਮੀਗ੍ਰੇਸ਼ਨ ਆ, ਉਹਨਾਂ ਨੂੰ ਹੀਰੋ ਸਮਝਦੇ ਆ ਆਪਣੇ।
ਆਪਣੇ ਮੁਲਕ ਜੀ ਸੱਦ ਰਹੇ ਕਿ ਤੁਸੀਂ ਸਾਨੂੰ ਆ ਕੇ ਇੱਥੇ ਸਪੀਚਾਂ ਦਿਓ, ਸਾਡੇ ਗਵਰਨਮੈਂਟ ਨੂੰ ਮੱਤਾਂ ਦਿਓ। ਜੀ ਪ੍ਰੋਬਲਮ ਤੁਹਾਡੀ, ਮੈਨੂੰ ਪਤਾ ਹੈਰਾਨੀ ਤੇ ਮੈਨੂੰ ਇਸ ਚੀਜ਼ ਦੀ ਆਈ ਕਿ ਕੈਨੇਡਾ ਇੰਨਾ ਵੱਡਾ ਮੁਲਕ ਆ, ਤੁਹਾਡੇ ਸਿਰਫ ਰਾਜ ਦੇ ਹਿਸਾਬ ਨਾਲ ਰਾਜ 5 ਲੱਖ ਕਿਹਾ ਕਿ ਇੱਥੇ ਕੱਚੇ ਬੰਦੇ ਰਹਿੰਦੇ ਆ, ਪਰ about 500,000 illegal well undocumented। problem ਇਹ ਅਭੀ ਸਾਨੂੰ ਇਹ ਨਹੀਂ ਪਤਾ ਵੀ ਐਗਜ਼ੈਕਟਲੀ ਕਿੰਨੇ ਹੈਗੇ, ਕਿਉਂਕਿ ਕੈਨੇਡਾ ਦੇ ਵਿੱਚ ਐਗਜ਼ਿਟ ਕੰਟਰੋਲ ਨਹੀਂ ਹੈਗਾ। Same as UK। ਬੈਸਟ ਐਸਟੀਮੇਟ ਆਡੀਟਰ ਜਨਰਲ ਨੇ ਕਿਹਾ ਵੀ ਸ਼ਾਇਦ 5 ਲੱਖ ਬੰਦੇ ਹੈਗੇ ਜਿਹੜੇ ਓਵਰਸਟੇ ਹੈਗੇ, ਜਿਹੜੇ ਆਏ ਆ ਤੇ ਵਾਪਸ ਨਹੀਂ ਗਏ। ਰਾਈਟ, ਸੋ ਸਾਡੀ 15 ਲੱਖ ਹੈ। ਵਾਹ। ਤੁਹਾਡੇ ਨਾਲ ਮੇਰਾ ਖਿਆਲ ਸਾਡਾ ਯੂਕੇ ਤੁਹਾਡੇ ਅਲਬਰਟਾ ਨਾਲ ਛੋਟਾ ਹੋਣਾ। ਯਾ ਤੇ ਰਾਜ ਜੀ, ਜਿਹੜਾ ਯੂਐਸ ਤੇ ਆਸਟ੍ਰੇਲੀਆ ਨੇ, ਜਿਹੜੇ ਯੂਕੇ ਤੇ ਆਸਟ੍ਰੇਲੀਆ ਨੇ ਜਿਹੜੇ ਸਟੈਪਸ ਲਏ ਨੇ, ਉਹਦਾ ਇੰਪੈਕਟ ਸਾਡੇ ਤੇ ਕੈਨੇਡਾ ਤੇ ਕਿੰਨਾ ਪਏਗਾ ਜਾਂ ਪੈ ਸਕਦਾ? ਆਈ ਥਿੰਕ ਮੇਰੇ ਖਿਆਲ ਦੇ ਵਿੱਚ ਅਗਲੇ ਇਲੈਕਸ਼ਨ ਦੇ ਵਿੱਚ ਇਮੀਗ੍ਰੇਸ਼ਨ ਇਲੈਕਸ਼ਨ ਇਸ਼ੂ ਹੋਊਗਾ। I think ਬਹੁਤ ਸਾਰੇ ਲੋਕ ਨਾਰਾਜ਼ ਹੋਣਗੇ। I think they're going to be upset ਜੇ broad-based amnesty ਉਹ ਵਾਕਈ ਉਹ ਸ਼ੁਰੂ ਕਰਦੇ ਆ। I think that will result in a drop in public support. I think ਜਿਹੜੇ ਵੀ students ਹੈਗੇ ਆ ਉਹਨਾਂ ਨੂੰ ਵੀ I think everyone needs to be prepared for reform. ਕਿਉਂਕਿ ਇੰਨੇ ਸਾਰੇ ਸਟੂਡੈਂਟਸ ਹੈਗੇ ਇੱਥੇ, ਇੰਨੇ ਸਾਰੇ ਟੈਂਪਰੇਰੀ ਰੈਜ਼ੀਡੈਂਟਸ ਹੈਗੇ ਤੇ ਉਹਨਾਂ ਵਾਸਤੇ PR ਦਾ ਰਾਹ ਨਹੀਂ ਹੋਊਗਾ। ਮੇਰੇ ਖਿਆਲਾਤ ਵਿੱਚ perhaps 2/3 ਉਹਨਾਂ ਵਾਸਤੇ ਇਕਨੋਮਿਕ ਰੂਟ ਨਹੀਂ ਹੋਊਗਾ। ਤੇ slowly by slowly ਅਸੀਂ ਵੀ ਆਪਦੇ requirements ਵਧਾਵਾਂਗੇ। We're going to increase our language scores. We've already increased the numbers for international GIC, students. yeah, ਹੁਣ GIC ਆਪਾਂ $20,000-21,000 ਆਪਾਂ ਉਹਨਾਂ ਨੂੰ ਦਿਖਾਉਣਾ ਪੈਣਾ ਹੋਊਗਾ। So naturally, you're going to see a drop in international students. I think everyone can see that international student drop hoga. Temporary foreign workers, again, businesses nu bhi pata chahida, and you know the future. I think for immigration, again, more changes. The one constant in immigration is change. Harjap ji, final words. ਅਖੀਰ ਚ ਕੀ ਕਹੋਗੇ? ਫਾਈਨਲ ਵਰਡਸ ਇਹ ਹੈ ਜੀ, ਜੇ ਤੁਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਬਾਰੇ ਕੁਝ ਪਤਾ ਕਰਨਾ ਚਾਹੁੰਦੇ ਆ ਤੇ 10 ਸਾਲਾਂ ਨੂੰ ਕਿੱਦਾਂ ਹੋਊਗੀ, ਤੇ ਸਾਡਾ ਹੁਣ ਦਾ ਹਾਲ ਦੇਖ ਲਓ। ਸੋ ਉਹ ਤੁਹਾਨੂੰ 10 ਸਾਲਾਂ ਚ ਆਪਾਂ ਇਹ ਕਨਵਰਸੇਸ਼ਨ ਜੇ ਜੀਂਦੇ ਰਹੇ ਤਾਂ ਕਰਾਂਗੇ, ਤੇ ਉਹਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਹਰਜਾਪ ਯਾਰ ਸਾਡੇ ਡਿਪੈਂਡੈਂਟ ਹਾਤੇ, ਸਾਡੇ ਇਹਨਾਂ ਨੇ ਸਪਾਊਸ ਹਾਤੇ, ਸਾਡੇ ਬੱਚੇ ਹਾਤੇ, ਤੇ ਮੈਂ ਕਹੂੰਗਾ ਜੀ ਅੱਜ 10 ਸਾਲ ਪਹਿਲਾਂ ਇਹੀ ਗੱਲ ਹੋਈ ਸੀ। ਮੈਂ ਤਾਂ ਰਾਜ ਨੇ ਅਕਸਰ ਆਪਾਂ ਬਹਿ ਕੇ ਇਹੀ ਤੱਤ ਜੋ ਕੱਢਿਆ, ਨਤੀਜਾ ਕੱਢਿਆ ਇਹ ਆ ਕਿ ਆਪਾਂ ਨਿਚੋੜ ਜੋ ਕੱਢਿਆ ਕਿ UK ਜੋ ਕਰਦੀ 10 ਸਾਲ ਬਾਅਦ ਕੈਨੇਡਾ ਯੂਜੂਅਲੀ ਫੋਲੋਜ਼, ਬਟ ਆਈ ਐਕਸਪੈਕਟ ਕਿ ਕੈਨੇਡਾ ਵਿੱਚ ਹੁਣ ਅਗਲੇ ਕੁਝ ਸਾਲਾਂ ਦੇ ਵਿੱਚ ਐਂਟੀ ਇਮੀਗ੍ਰੇਸ਼ਨ ਫੀਲਿੰਗ ਆਏਗੀ, ਐਂਟੀ ਇਮੀਗ੍ਰੈਂਟ ਫੀਲਿੰਗ ਆਏਗੀ। ਦੇयर ਵਿਲ ਬੀ ਅ ਫੀਲਿੰਗ ਆਫ ਕਿ ਇਮੀਗ੍ਰੈਂਟ ਜ਼ਿਆਦਾ ਆ ਗਏ। ਆਲਰੇਡੀ ਵੌਇਸਿਸ ਜ਼ਿਆਦਾ ਕਹਿੰਦੇ ਕਿ ਟਰੂਡੋ ਜੀ ਇਮੀਗ੍ਰੈਂਟਾਂ ਨੂੰ ਜ਼ਿਆਦਾ ਫੇਵਰ ਕਰ ਰਿਹਾ, ਐਂਡ ਐਕਚੁਅਲੀ ਜੋ ਐਂਟੀ ਇਮੀਗ੍ਰੈਂਟ ਆਵਾਜ਼ ਉਠਾ ਰਿਹਾ ਉਹ ਪਪੂਲਰ ਹੋ ਰਹੇ ਆ ਇਸ ਵੇਲੇ। ਐਂਡ you'll see a lot of that. ਐਂਡ ਤੁਹਾਨੂੰ ਇਹ ਵੀ ਇੱਕ ਦਿਨ ਮਿਲੇਗਾ ਕਿ ਖੁਦ ਇਮੀਗ੍ਰੈਂਟਾਂ ਦੇ ਬੱਚੇ ਜੋ ਸਾਡੇ ਪਾਰਲੀਮੈਂਟ 'ਚ ਆ, ਉਹ ਆਪਣੀ ਸਿਰਫ ਪੋਜੀਸ਼ਨਾਂ ਲੈਣ ਲਈ ਤੇ ਐਂਟੀ ਇਮੀਗ੍ਰੈਂਟ ਦੇ ਖਿਲਾਫ ਆਵਾਜ਼ ਉਠਾਓਗੇ, ਜਿਸ ਤਰ੍ਹਾਂ ਸਾਡੇ ਇੱਥੇ ਰਿਸ਼ੀ ਸੁਨੈਕ, ਸੋਇਲਾ ਬ੍ਰਾਹਮਣ, ਪ੍ਰੀਤੀ ਪਟੇਲ, ਜਾਵੇਦ ਨੇ ਕੀਤਾ। ਇਹ ਤੁਸੀਂ ਦੇਖੋਗੇ ਆਪਣੇ ਆਪ ਨੂੰ ਹੀਰੋ ਬਣਾਉਣ ਲਈ ਆਪਣੀ ਕਮਿਊਨਿਟੀ ਨੂੰ ਸੈਲ ਆਊਟ ਕਰੋਗੇ। ਜੀ ਰਾਜ ਜੀ, ਫਾਈਨਲ ਵਰਡ ਸਰ। Nagar Saab, thanks for having us on. Glad to have you back. And you know, मैं obviously Harjap ਦੇ ਨਾਲ ਸਹਿਮਤ ਹੈਗਾ generally speaking, but ਇਹ ਜਿਹੜੇ countries ਸਾਡੇ ਹੈਗੇ ਆ, ਇੱਕ ਤਾਂ Five Eyes ਹੈਗੇ ਆ, US, UK, Canada, Australia, New Zealand, ਬਹੁਤ ਸਾਰੀ information share ਕਰ ਰਹੇ ਆ, ਖਾਸ ਕਰਕੇ immigration। ਆ ਜਿਹੜੇ border ਸਾਡੇ ਹੈਗੇ ਆ, these are all integrated borders. So ਜੋ ਕੁਛ UK ਦੇ ਹੋ ਰਿਹਾ, ਜੋ ਕੁਛ ਆਸਟ੍ਰੇਲੀਆ ਦੇ ਹੋ ਰਿਹਾ, ਜੋ ਕੁਛ US ਦੇ ਹੋ ਰਿਹਾ, ਕੁਛ ਹੱਦ ਤੱਕ ਇੱਥੇ ਵੀ ਹੋਊਗਾ। Again, but there's a lag, there's a delay. But immigration is going to be a significant issue in the coming years. That's for certain. Thank you very much, ਹਰਜਾਪ ਜੀ। ਤੁਹਾਡਾ ਵੀ ਤੁਸੀਂ ਸਾਡੇ ਲਈ ਸਮਾਂ ਕੱਢਿਆ। ਰਾਜ ਜੀ, ਤੁਹਾਡੇ ਵਾਸਤੇ ਵੀ thank you very much and have a nice day. Thank you very much. Thank you.